हेलो एवरीवन माई सैल्फ रमन शर्मा एज एन आइल्स ट्रेनर मैं ट्रिक बेस्ड टॉक करदा हुन्ना ते हर एक बच्चे ਨੂੰ ਵੀਡੀਓ ਨੂੰ ਮੈਂ ਕੋਸ਼ਿਸ਼ ਕਰਦਾ ਕਿ ਜਿੰਨੀ ਪੰਜਾਬੀ ਭਾਸ਼ਾ ਜਾਂ ਸਰਲ ਭਾਸ਼ਾ ਦੇ ਵਿੱਚ ਮੈਂ ਸਮਝਾ ਸਕਾਂ ਕਿਉਂਕਿ ਟੂ ਬੀ ਵੈਰੀ ਓਨੈਸਟ ਮੈਂ ਕਦੇ ਵੀ ਜਦੋਂ ਸਕਰੀਨ ਦੇ ਉੱਤੇ ਆਉਣਾ ਮੈਂ ਕਦੇ ਵੀ ਇਹ ਸੋਚ ਕੇ ਨਹੀਂ ਆਉਂਦਾ ਹੈਗਾ ਕਿ ਮੇਰੇ ਬਹੁਤ ਕੋਟ ਪੈਂਟ ਪਾਇਆ ਹੋਵੇ ਮੇਰੇ ਟਾਈ ਲੱਗੀ ਹੋਵੇ ਮੈਂ ਅਪੀਅਰੈਂਸ ਨੂੰ ਮੈਟਰ ਨਹੀਂ ਕਰਦਾ ਹੈਗਾ ਮੇਰਾ ਜੋ ਮੇਰੀ ਥਿਉਰੀ ਹੈਗੀ ਉਹ ਇਹ ਹੈ ਕਿ ਵਟ ਐਵਰ ਆਈ ਐਮ ਗੋਇੰਗ ਟੂ ਟੀਚ ਯੂ ਕਿ ਮੇਰੇ ਬੱਚੇ ਨੂੰ ਸਮਝ ਆ ਰਿਹਾ ਦੈਟਸ ਇਟ ਅਪੀਅਰੈਂਸ ਮੈਟਰ ਨਹੀਂ ਕਰਦੀ ਹੁੰਦੀ ਕਿ ਪ੍ਰੋਫੈਸ਼ਨਲ ਬਣ ਕੇ ਹੀ ਉੱਥੇ ਬੈਠਣਾ ਹੈ। ਅੱਜ ਮੈਂ ਸਿੰਪਲ ਜਿਹੀ ਕੋਟੀ ਪਾ ਕੇ ਤੁਹਾਡੇ ਅੱਗੇ ਬੈਠਾ ਪਰ ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦਾ ਜਿਹੜੇ ਵੀ ਮੇਰੇ ਭੈਣ ਭਰਾ ਛੋਟੇ ਭੈਣ ਭਰਾ ਵੱਡੇ ਭੈਣ ਭਰਾ ਇੰਡੀਆ ਬੈਠੇ ਆ ਜਾਂ ਕਿਸੇ ਵੀ ਮੁਲਕ 'ਚ ਬੈਠੇ ਹੈਗੇ ਉਹ ਮੈਨੂੰ ਇੰਨਾ ਪਿਆਰ ਕਰਦੇ ਆ ਤੇ ਮੈਂ ਆਪਣੇ ਇੰਨੇ ਬਿਜ਼ੀ ਸਕੇਡਿਊਲ ਦੇ ਵਿੱਚੋਂ ਵੀ ਨਾ ਮੈਂ ਆਪਣਾ ਟਾਈਮ ਕੱਢਦਾ ਕਿ ਮੈਂ ਉਹਨਾਂ ਦੇ ਲਈ ਕੋਈ ਨਾ ਕੋਈ ਇੱਕ ਐਵੇਂ ਦੀ ਵੀਡੀਓ ਤਿਆਰ ਕਰਾਂ ਤੇ ਉਹ ਬਹੁਤ ਅੱਛੇ ਤਰੀਕੇ ਨਾਲ ਉਹਨੂੰ ਸਮਝ ਲੈਣ। ਅੱਜ ਕੱਲ੍ਹ ਮੈਂ ਤੁਹਾਨੂੰ ਵੀਡੀਓ ਜਿਹੜੀ ਅਪਲੋਡ ਕਰ ਰਿਹਾ ਦੈਟ ਇਜ਼ ਕਾਲਡ ਅ ਲਿਸਨਿੰਗ ਮੋਡਿਊਲ ਹੈ। ਪਹਿਲਾਂ ਲਾਸਟ ਵੀਡੀਓ ਜਿਹੜਾ ਮੇਰਾ ਆਇਆ ਸੀਗਾ ਉਹ ਸੀਗਾ 1 ਤੋਂ ਲੈ ਕੇ 10 ਕੁਐਸਚਨਸ ਮੈਨੇ ਟੀਚ ਕੀਤੇ ਸੀਗੇ। ਅੱਜ ਮੈਂ ਟੀਚ ਕਰੂੰਗਾ 11 to 20 ਫਿਰ ਕਰੂੰਗਾ 21 to 30 31 to 40 ਮਤਲਬ ਕਿ 4 ਵੀਡੀਓਜ਼ ਦੇ ਵਿੱਚ ਮੈਂ ਇਹਨੂੰ ਕੰਪਲੀਟ ਕਰ ਦੂੰਗਾ। ਤੇ ਜਿਹੜੇ ਟੈਸਟ ਦੀ ਮੈਂ ਤੁਹਾਨੂੰ ਹੁਣ ਮੈਂ ਜਿਵੇਂ 11 to 20 ਕਰੂੰਗਾ ਨਾ ਪਹਿਲਾਂ ਇੱਕ ਟ੍ਰੈਂਡ ਹੁੰਦਾ ਸੀਗਾ ਕਿ 11 to 20 ਦੇ ਵਿੱਚ ਆਪਾਂ ਨੂੰ ਮੈਪ ਆਉਂਦਾ ਸੀਗਾ। ਇਹ ਨਹੀਂ ਹੈਗਾ ਦੇਖੋ ਮੈਂ ਤੁਹਾਨੂੰ ਇਹ ਗੱਲ ਨਹੀਂ ਕਹਿ ਰਿਹਾ ਕਿ ਮੈਪ ਨਹੀਂ ਆਊਗਾ ਮੈਪ ਆ ਵੀ ਸਕਦਾ ਤਾਂ ਡੈਫੀਨਿਟਲੀ ਮੈਂ ਮੈਪ ਦੀ ਇੱਕ ਵੀਡੀਓ ਵੀ ਬਣਾ ਦੂੰਗਾ ਕੋਈ ਮੈਟਰ ਨਹੀਂ ਕਰਦਾ। ਲਿਸਨਿੰਗ ਕਿਸੇ ਵੀ ਬੱਚੇ ਨੇ ਜੇ ਸਿੱਖਣੀ ਹੈ ਨਾ ਤਾਂ ਸਾਫ਼ ਸ਼ਬਦਾਂ 'ਚ ਜੇ ਟ੍ਰਿਕ ਦੇਖੋ 9 ਬੈਂਡ ਮਿਲਦੇ ਆ 9/9 ਡਿਪੈਂਡ ਤੁਹਾਡੇ ਤੇ ਕਰਦਾ ਤੁਸੀਂ ਕਿਵੇਂ ਲੈ ਕੇ ਆਉਣੇ ਆ। ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਦੱਸਾਂ ਜੇ ਤੁਸੀਂ ਇਹ ਸੋਚਦੇ ਹੋ ਕਿ 30 ਮਿੰਟ ਲਿਸਨਿੰਗ ਕਰਨ ਦੇ ਨਾਲ ਸਾਡੀ ਇੰਨੀ ਜ਼ਿਆਦਾ ਇੰਪਰੂਵ ਹੋ ਜੂਗੀ ਕਿ ਅਸੀਂ 9 ਚੋਂ 9 ਲਿਆਵਾਂਗੇ ਨਹੀਂ ਬੱਚੇ ਐਵੇਂ ਨਹੀਂ ਹੁੰਦਾ ਹੈਗਾ। ਕਿਹੜੀਆਂ ਚੀਜ਼ਾਂ ਕਰੀਏ ਕਿ ਲਿਸਨਿੰਗ ਇੰਪਰੂਵ ਹੋ ਜੇ ਤਾਂ ਸਾਫ਼ ਸ਼ਬਦਾਂ ਦੇ ਵਿੱਚ ਜੇ ਮੈਂ ਇਹ ਗੱਲ ਨੂੰ ਮੰਨਦਾ ਤੁਸੀਂ ਕੋਈ ਵੀ ਇੰਗਲਿਸ਼ ਗਾਣੇ ਨੂੰ ਸੁਣਨਾ ਸ਼ੁਰੂ ਕਰੋ ਮੈਂ ਮੰਨਦਾ ਤੁਹਾਨੂੰ ਲਿਰਿਕਸ ਸਮਝ ਨਹੀਂ ਆਉਣੇ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਤਾਂ ਡੈਫੀਨੇਟਲੀ ਤੁਸੀਂ ਇੱਕ ਸੌਂਗ ਲਓ ਕੋਈ ਵੀ ਇੰਗਲਿਸ਼ ਗਾਣਾ ਮੈਂ ਬਹੁਤ ਸਾਰੇ ਮੇਰੇ ਕੋਲ ਇੰਗਲਿਸ਼ ਸੌਂਗਸ ਪਏ ਹੈਗੇ ਮੈਂ ਉਹਨਾਂ ਨੂੰ ਸੁਣਦਾ ਤੇ ਉਹਦੇ ਲਿਰਿਕਸ ਪਹਿਲਾਂ ਮੈਂ ਇੱਕ ਵਾਰ ਸੁਣਦਾ ਨਾ ਫਿਰ ਮੈਨੂੰ ਪਤਾ ਲੱਗਦਾ ਵੀ ਇਹ ਕਹਿ ਕੀ ਰਿਹਾ। ਮੇਰਾ ਬ੍ਰਦਰ ਹੈ ਇਸ ਟਾਈਮ ਆਸਟ੍ਰੇਲੀਆ ਬੈਠੇ ਆ ਉਹ ਕੁਲਤੇਜ ਵੀਰਾ ਤੇ ਉਹ ਮੈਨੂੰ ਇਹੀ ਸਿਖਾਉਂਦੇ ਆ ਕਿ ਰਮਨ ਜੇ ਤੂੰ ਇੰਗਲਿਸ਼ ਦੇ ਸ਼ੋਜ਼ ਦੇਖਦੇ ਨਾ ਜਿੱਥੇ ਉਹ ਹੱਸਦੇ ਆ ਜੇ ਤੇਰੀ ਹਾਸੀ ਨਿਕਲਦੀ ਆ ਜਿੱਥੇ ਉਹ ਸੈਡ ਹੁੰਦੇ ਤੂੰ ਸੈਡ ਹੁੰਦਾ ਇਟ ਮੀਨਸ ਦੈਟ ਯੂ ਆਰ ਅੰਡਰਸਟੈਂਡਿੰਗ ਮਤਲਬ ਪਤਾ ਕੀ ਹੈ ਕਿ ਜੇ ਆਪਾਂ ਨੂੰ ਉਹਨਾਂ ਦੀ ਗੱਲਾਂ ਹੀ ਨਹੀਂ ਸਮਝ ਆ ਰਹੀਆਂ ਤਾਂ ਪੋਸੀਬਲ ਹੀ ਨਹੀਂ ਹੈਗਾ ਕਿ ਆਪਣਾ ਪੇਪਰ ਕਲੀਅਰ ਹੋ ਜਾਊਗਾ। ਬਹੁਤ ਸਾਰੇ ਬੱਚੇ ਇਹ ਪ੍ਰੋਬਲਮ ਕੀ ਕਰਦੇ ਕਿ ਸਰ 21 to 30 ਜਾਂ 31 to 40 ਉਹ ਟਫ ਹੁੰਦੇ ਆ ਮੈਂ ਤੁਹਾਨੂੰ ਯਕੀਨ ਦਿਵਾਉਣਾ ਮੈਂ ਤੁਹਾਨੂੰ ਟ੍ਰਿਕਸ ਦੇ ਨਾਲ ਪੜਾਉਂਗਾ ਤੁਹਾਨੂੰ ਸਾਰੇ ਆਨਸਰ ਲੱਭਣੇ ਵੀ ਸ਼ੁਰੂ ਹੋ ਜਾਣਗੇ ਤੇ ਤੁਹਾਨੂੰ ਇੱਕ ਵੀ ਨਹੀਂ ਲੱਗਿਆ ਕਿ ਇਹ ਟਫ ਹੈ ਜਾਂ ਕਿਵੇਂ ਹੈ। ਸੋ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਦੇ ਅੱਜ ਆਪਾਂ ਲੇਟੈਸਟ ਟੈਸਟ ਹੈ ਮੇਰੇ ਕੋਲ ਈਵਨ 28 ਤਰੀਕ ਦਾ ਟੈਸਟ ਹੈਗਾ ਹਾਂ ਮੈਂ ਆ ਦੇਖੋ ਤੁਹਾਨੂੰ ਸਕਰੀਨ ਦੇ ਉੱਤੇ ਇੱਥੇ ਦਿਖ ਵੀ ਰਿਹਾ ਹੈਗਾ ਜਸਟ ਵੇਟ ਆ ਦੇਖੋ ਇੱਥੇ ਮੈਂ ਦਿਖਾਣਾ 28/12/2020 ਬਿਲਕੁਲ ਕਰੰਟ ਟੈਸਟ ਹੈ ਜੋ ਸ਼ੇਪ 'ਚ ਆਪਾਂ ਨੂੰ ਦਿੰਦੇ ਆ ਤਾਂ ਆਪਾਂ ਨੂੰ ਐਗਜ਼ਾਮ ਦੇ ਵਿੱਚ ਵੀ ਇਸ ਤਰੀਕੇ ਦਾ ਹੀ ਮਿਲਦਾ। ਕੱਲ ਮੈਂ ਤੁਹਾਨੂੰ ਇਹਦੇ ਫਸਟ 10 ਕੁਐਸਚਨ ਕਰਾਤੇ ਸੀਗੇ ਤੇ ਅੱਜ ਮੈਂ ਬੱਚੇ ਤੁਹਾਨੂੰ ਪਾਰਟ 2 ਪੜਾਉਂਗਾ ਇਹਦਾ ਰਿਹਾ ਪਾਰਟ 2 ਤੇ ਇਹ 'ਚ ਅੱਜ ਮੈਪ ਨਹੀਂ ਹੈਗਾ ਤਾਂ ਮੈਂ ਮੈਪ ਦੀ ਬਿਲਕੁਲ ਐਕਸਟਰਾ ਵੀਡੀਓ ਬਣਾ ਦੂੰਗਾ ਪਰ ਬਹੁਤ ਜ਼ਿਆਦਾ ਚਾਂਸਸ ਹੁੰਦੇ ਕਿ 11 to 20 ਦੇ ਵਿੱਚ ਤੁਹਾਨੂੰ ਇੱਕ ਮੈਪ ਹੈ ਉਹ ਸੋਲਵ ਕਰਨਾ ਜੇ ਇਹ ਸਾਰੀਆਂ ਆਪਣੇ ਕੋਲ ਫਿਲ ਇਨ ਦੀਆਂ ਬਲੈਂਕਸ ਨੇਗੀਆਂ ਤੇ ਅੱਗੇ ਜਦੋਂ ਆਪਾਂ 21 to 30 ਕਰਾਂਗੇ ਨਾ ਉਹ 'ਚ ਗ੍ਰਾਫ ਟਾਈਪ ਜਾਂ ਜਿਵੇਂ MCQ ਟਾਈਪ ਆਉਣਗੇ ਆਪਾਂ ਉਹ ਵੀ ਦੇਖਾਂਗੇ ਡੋਂਟ ਵਰੀ। ਸੋ ਸਭ ਤੋਂ ਪਹਿਲਾਂ 11 to 16 ਹੈ ਕੰਪਲੀਟ ਦਾ ਨੋਟਸ ਬਿਲੋ ਨੋ ਮੋਰ ਦੈਨ 2 ਵਰਡਸ 2 ਵਰਡ ਤੋਂ ਵੱਧ ਨਹੀਂ ਚਾਹੀਦੇ ਜਾਂ ਨੰਬਰ। ਕੁਐਸਚਨਸ ਕੀ ਨੇ ਬਾਰਕਰਸ ਹੈ ਕੰਟਰੀ ਸਫਾਰੀਜ਼ ਕੋਈ ਵੀ ਚੀਜ਼ ਹੈ ਐਸਟੈਬਲਿਸ਼ਡ ਸਭ ਤੋਂ ਪਹਿਲਾਂ ਤੁਹਾਨੂੰ ਵੋਕੈਬਲਰੀ ਥੋੜੀ ਟੇਸਟੀ ਪਤਾ ਹੋਣੀ ਚਾਹੀਦੀ ਐਸਟੈਬਲਿਸ਼ਡ ਹੁੰਦਾ ਸਥਾਪਿਤ ਹੋਣਾ ਡੈਸ਼ ਈਅਰਸ ਐਗੋ ਕਿੰਨੇ ਸਾਲ ਪਹਿਲਾਂ ਇਹ ਐਸਟੈਬਲਿਸ਼ ਹੋਇਆ ਪਹਿਲਾ ਕੁਐਸਚਨ। ਐਸ ਟੀਮ ਦਾ ਬਾਰਕਰਸ ਐਂਜੋਇਡ ਕਲਾਈਂਬਿੰਗ ਕਰਨਗੇ ਕਾਇਕਿੰਗ ਕਰਨਗੇ ਵਾਈਟ ਵਾਟਰ ਰੈਫਟਿੰਗ ਕਰਨਗੇ ਪੋਰਟ ਹੌਲਿੰਗ ਕਰਨਗੇ ਤੇ ਹੋਰ ਇੱਕ ਕਿਹੜੀ ਚੀਜ਼ ਹੈ ਬੱਚੇ ਜਿਹੜੀ ਉਹ ਇਹਦੇ 'ਚ ਕਰਨਗੇ ਆਪਾਂ ਇਹ ਵੀ ਲੱਭਣਾ। ਐਟ ਯੂਨੀਵਰਸਿਟੀ ਦੇ ਆਰਗੇਨਾਈਜ਼ਡ ਇੱਕ ਯੂਨੀਵਰਸਿਟੀ ਦੀ ਗੱਲ ਕਰਨਗੇ ਜਿਹਨੂੰ ਉਹਨਾਂ ਨੇ ਆਰਗੇਨਾਈਜ਼ ਕੀਤਾ ਮੋਟਰ ਟ੍ਰਿਪਸ ਡੈਸ਼ ਟੂਰਸ ਕਿਹੜੇ ਟੂਰਸ ਆਪਾਂ ਨੂੰ ਇਹ ਟੂਰਸ ਵੀ ਹੈ ਜਿਹੜੇ ਉਹ ਫਾਈਂਡ ਆਊਟ ਕਰਨੇ ਪੈਣਗੇ ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਲੱਭਾਂਗੇ ਜਿੱਥੇ ਕਿਉਂਕਿ ਕਦੇ ਵੀ ਲਿਸਨਿੰਗ ਸਕਿਪ ਕਰਕੇ ਨਹੀਂ ਆਉਂਦੀ ਹੈਗੀ ਕਿ 11 ਤੋਂ ਬਾਅਦ ਸਿੱਧਾ 12 ਤੇ ਆ ਗਿਆ ਇਹ ਵਿੱਚੋਂ ਬੋਲਣਗੇ ਹਰੇਕ ਸਟੈਪ ਬੋਲਣਗੇ ਦੈਟਸ ਇਟ। ਡੈਸ਼ ਟੂਰਸ ਲੱਭਣੇ ਆਪਾਂ ਨੇ 5 year ago they dash their regular job 5 ਸਾਲ ਪਹਿਲਾਂ ਉਹਨਾਂ ਨੇ ਆਪਣੀਆਂ ਰੈਗੂਲਰ ਜੌਬਸ ਨਾਲ ਕੀ ਕੀਤਾ ਕੰਟੀਨਿਊ ਕਰੀਆਂ ਛੱਡਤੀਆਂ ਜੋ ਵੀ ਆਪਾਂ ਦੇਖ ਲਾਂਗੇ। ਡੈਸ਼ ਈਅਰਸ ਲੇਟਰ ਦੇ ਬਿਗੇਨ ਰਨਿੰਗ ਐਕਟੀਵਿਟੀ ਟੂਰਸ ਕਿੰਨੇ ਸਾਲ ਬਾਅਦ ਉਹਨਾਂ ਨੇ ਰਨਿੰਗ ਐਕਟੀਵਿਟੀ ਟੂਰਸ ਸਟਾਰਟ ਕਰੇ
1 year ago they started activities for dash groups। 1 ਸਾਲ ਪਹਿਲਾਂ ਉਹਨਾਂ ਨੇ ਕੀ ਸਟਾਰਟ ਕਰਿਆ ਸੀਗਾ ਕਿ ਕਿਹੜੀਆਂ ਐਕਟੀਵਿਟੀ ਕਿਹੜੇ ਗਰੁੱਪਸ ਲਈ। ਸੋ ਆਪਾਂ ਇਹਨੂੰ ਟਾਈਮ ਨੂੰ ਖਰਾਬ ਨਹੀਂ ਕਰਦੇ ਤੇ ਆਪਾਂ ਲੈਸਨਿੰਗ ਸ਼ੁਰੂ ਕਰਦੇ ਹਾਂ। Now turns to part 2. Part 2. Part 2. You will hear a speech given by the head of a company to some new employees. ਇੱਕ ਸਪੀਚ ਹੈ ਹੈਡ ਕੰਪਨੀ ਦਾ ਜਿਹੜਾ ਮਾਲਕ ਹੈ ਉਹ ਦੇਊਗਾ ਤੇ EMPLOYEES ਨੂੰ ਦੇਊਗਾ। You have 30 seconds to look at questions 11 to 16. ਜਿੰਨੇ 30 ਸੈਕਿੰਡਸ ਦਿੱਤੇ ਆ ਨਾ ਤਾਂ ਇਹ 30 ਸੈਕਿੰਡ ਇੱਧਰ ਉੱਧਰ ਦੇਖਣ ਦੇ ਲਈ ਨਹੀਂ ਹੁੰਦੇ ਪੁੱਤ। ਇਹ 30 ਸੈਕਿੰਡ ਆਪਾਂ ਨੂੰ ਇਹ ਚੀਜ਼ ਮੈਂਸ਼ਨ ਕਰਨੀ ਲਈ ਆਪਾਂ ਕੱਲੀ ਚੀਜ਼ ਨੂੰ ਪੜ੍ਹ ਲਓ ਜਲਦੀ ਜਲਦੀ। ਜੇ ਲਾਸਟ ਤੱਕ ਮੰਨ ਕੇ ਤੁਸੀਂ 11 ਤੋਂ ਪੜ੍ਹ ਰਹੇ ਨਾ 13 ਤੱਕ ਪੜ੍ਹਿਆ ਗਿਆ ਫਿਰ 11 ਜ਼ਿਆਦਾ ਗੌਰ ਕਰੋ ਕਿ 14 ਵੀ ਪੜ੍ਹ ਲਈ 15 ਵੀ ਪੜ੍ਹ ਲਈ ਫਿਰ ਵੀ ਨਹੀਂ ਪੜ੍ਹਿਆ ਗਿਆ ਤਾਂ 11 ਦੇ ਸਿੱਧਾ ਆ ਜਾਓ। ਤੇ ਤੁਹਾਨੂੰ ਲਾਸਟ ਇੱਕ ਹੋਰ ਟ੍ਰਿਕ ਦੱਸੂਗਾ ਕਿ ਕਿਵੇਂ ਆਪਾਂ ਇਹਨਾਂ ਨੂੰ ਸੋਲਵ ਕਰਨਾ ਹੈਗਾ। ਸੋ ਇੱਕ ਵਾਰ ਆਪਾਂ ਇਹਨਾਂ ਨੂੰ ਸੋਲਵ ਕਰੀਏ। ਕੱਲੀ ਚੀਜ਼ ਸਮਝਾਊਗਾ ਇੱਕ ਲਾਈਨ ਖਤਮ ਹੋ ਗਈ ਟ੍ਰਾਂਸਲੇਟ ਕਰੂੰਗਾ ਸਮਝਾ ਦੂੰਗਾ। ਹੁਣ ਲੱਗ ਰਿਹਾ 30 ਸੈਕਿੰਡ ਜ਼ਿਆਦਾ ਨੇ ਪੇਪਰ ਝੁੱਟ ਜਾਣਗੇ। First of all, a warm welcome to Barker's Country Safaris. ਪਹਿਲਾਂ ਉਹਨੇ ਵਾਰਮ ਵੈਲਕਮ ਕੀਤਾ ਹੈਗਾ ਜੋ ਬਾਰਕਰਸ ਉਹ ਸਫਾਰੀ ਦੇ ਵਿੱਚ ਉਹਨਾਂ ਦਾ। We're delighted to have you all on board for this season. I know you've all been told a bit about the company when you had your job interview, but I thought it ਜਦੋਂ ਤੁਹਾਡਾ ਜੌਬ ਇੰਟਰਵਿਊ ਹੋਇਆ ਸੀ ਉਹਨੂੰ ਤੁਹਾਨੂੰ ਥੋੜਾ ਬਹੁਤ ਦੱਸਦਾ ਸੀਗਾ ਪਰ ਹੁਣ ਮੈਂ ਹੋਰ ਦੱਸਦਾ। would be worth telling you a bit more about ourselves. ਅਸੀਂ ਬਿਟ ਮੋਰ ਹੁੰਦਾ ਥੋੜਾ ਜਿਹਾ ਹੋਰ। ਹੁਣ ਮੈਂ ਤੁਹਾਨੂੰ ਬਿਟ ਮੋਰ ਦੱਸੂਗਾ ਆਪਣੀ ਕੰਪਨੀ ਬਾਰੇ। ਹੁਣ ਟਾਕ ਤਾਂ ਉਹਨੇ ਐਸਟੈਬਲਿਸ਼ਡ ਦੀ ਕਰਨੀ ਹੈ ਭਾਵੇਂ ਇਹਨੂੰ ਸਿਨੋਨਿਮ ਚ ਕਰੇ ਆਪਾਂ ਇਹ ਦੇਖਣਾ ਵੀ ਕਿੰਨੇ ਸਾਲ ਪਹਿਲਾਂ ਇਹ ਬਣਿਆ ਸੀ। Barker's was set up 10 years ago. Barker was set up 10 years ago। ਸੈਟਅਪ ਮਤਲਬ ਕੀ ਹੋ ਗਿਆ ਕਿ ਉਹਦਾ ਸੈਟਅਪ ਲੱਗਿਆ ਸੀ ਉਹ ਬਣਿਆ ਸੀਗਾ ਤਾਂ ਡੈਫੀਨਿਟਲੀ ਕਿੰਨੇ ਸਾਲ ਪਹਿਲਾਂ ਬਣਿਆ ਸੀਗਾ ਤਾਂ ਆਪਾਂ ਨੂੰ ਇੱਥੇ ਆਨਸਰ ਬਣ ਗਿਆ ਬੱਚੇ ਆਪਣਾ 10 years ago। ਆਪਣਾ ਫਸਟ ਆਨਸਰ ਨਿਕਲ ਗਿਆ 10 years। ਹੁਣ ਇਹ ਨਾ ਵੇਟ ਕਰੋ ਕਿ ਤੁਸੀਂ ਉਹ ਐਸਟੈਬਲਿਸ਼ਡ ਬੋਲੂਗਾ। ਉਹਨੇ ਐਸਟੈਬਲਿਸ਼ਡ ਦਾ ਸਿਨੋਨਿਮ ਬੋਲਦਾ ਕਿ ਜਿਹੜਾ ਬਾਰਕਰ ਸੀਗਾ ਉਹ ਸੈਟਅਪ ਹੋਇਆ ਸੀ 10 year ago। ਬਹੁਤ ਬੱਚੇ ਓਵਰ ਕੌਨਫੀਡੈਂਸ ਹੋ ਰਹੇ ਇਹ ਤਾਂ ਬੜੇ ਸੌਖੇ ਆਨਸਰ ਨੇ ਤਾਂ ਯਾਦ ਰੱਖਿਓ ਹਰੇਕ ਆਨਸਰ ਦੀ ਇੱਕ ਵੈਲਿਊ ਹੈ ਤੇ ਪੇਪਰ 'ਚ ਸੌਖਾ ਕੁਝ ਵੀ ਨਹੀਂ ਹੁੰਦਾ ਸੌਖਾ ਬਣਾਉਣਾ ਪੈਂਦਾ ਹੈਗਾ। ਚਲੋ 12 ਹੁਣ ਦੇਖਿਓ ਮੈਂ ਤੁਹਾਨੂੰ ਨਾਲ ਨਾ ਆਪਣੇ ਮਾਊਸ ਨੂੰ ਉੱਥੇ ਲੈ ਕੇ ਚੱਲੂਗਾ ਜਿੱਥੇ ਤੇ ਲਿਸਨਿੰਗ ਚਲੀ ਜਾਊਗੀ। By myself, John, and my then girlfriend and now wife, Nancy. We ਦੇਖੋ ਨੈਂਸੀ ਤੇ ਜੌਨ ਦੀ ਉਹਨੇ ਗੱਲ ਕਰਤੀ ਕਿਉਂਕਿ ਬਿਲਕੁਲ ਲਾਈਨ ਬਾਈ ਲਾਈਨ ਚਾਹੇਗਾ। started it initially just as a hobby. We felt that there was a good opportunity to share our love of the countryside in this part of the world with the many visitors who come here. As you know, most people come for the beaches in the summer, but there is so much more to the region, and this is what we wanted to exploit. Nancy and I were born near here, and as teenagers we went teenager ਤਾਂ ਆਪਾਂ ਨੂੰ ਪਤਾ ਲੱਗਿਆ teenager ਦੀ ਇੱਥੋਂ ਗੱਲ ਸਟਾਰਟ ਹੋ ਗਈ teens ਦੀ climbing, kayaking, white water rafting, pothole ਮਤਲਬ ਕੀ ਹੋ ਗਿਆ ਕਿ ਆਪਾਂ ਨੂੰ ਸਟੈਪ ਬਾਈ ਸਟੈਪ ਪਤਾ ਲੱਗਣ ਲੱਗੇ ਵੀ ਆਪਾਂ ਨੂੰ ਕਿੱਥੇ ਹੋਣੇ। ਕਲਾਈਮਿੰਗ ਵੀ ਬੋਲਦਾ ਸਾਰੇ ਬੋਲਦੇ ਪੋਰਟਫੋਲੀਓ। ਹੁਣ ਜਿਹੜਾ ਅਗਲਾ ਆਨਸਰ ਬੋਲਣਾ ਉਹ ਧਿਆਨ ਨਾਲ ਸੁਣ ਲਓ। and just straightforward walking. Straightforward walking ਆਪਣਾ ਜਿਹੜਾ ਨੈਕਸਟ ਆਨਸਰ ਹੈ ਬੱਚੇ that is called a straightforward walking। STRAIGHTFORWARD walking ਕਿਉਂਕਿ ਆਪਣੇ ਕੋਲ 2 ਵਰਡਸ ਉੱਪਰ ਦਿੱਤੇ ਹੋਏ ਆ ਤਾਂ ਸਟ੍ਰੇਟ ਫਾਰਵਰਡ ਵਾਕਿੰਗ ਆਪਣੇ 2 ਵਰਡਸ ਹੋ ਗਏ। ਹੁਣ ਆਪਾਂ ਟਾਕ ਕਰੂਗਾ ਐਟ ਦਾ ਯੂਨੀਵਰਸਿਟੀ ਆਰਗੇਨਾਈਜ਼ਡ ਮੋਟਰ ਟ੍ਰਿਪਸ ਤੇ ਉਸ ਵਾਰ ਡੈਸ਼ ਟੂਰਸ। ਬਸ ਆ ਵੇਟ ਹੈ ਹੋਰ ਕੁਝ ਵੀ ਨਹੀਂ। ਆਨਸਰ ਦੇਖਿਓ ਕਿਵੇਂ ਤੁਹਾਡੇ ਸਹੀ ਜਾਣੇ ਸ਼ੁਰੂ ਹੋਣਗੇ। ਇਹ ਟ੍ਰਿਕਸ ਕਰ ਰਹੇ ਆ। This district is in our blood and we love it. ਯੂਨੀਵਰਸਿਟੀ ਟਾਕ ਹੋਣੀ ਹੈ। While we were still at university, we started taking small groups of visitors out into the national park in Nancy's brother's old Land Rover. We'd drive them around the back lanes and into the forest. We'd also organise rock climbing tours for friends. Rock climbing tours. ਕਿਹੜੇ ਟੂਰਸ ਨੇ? Rock climbing. ਇੱਕ ਵਾਰ ਮੈਂ ਤੁਹਾਨੂੰ ਇਹਨੂੰ ਪਿੱਛੇ ਕਰਕੇ ਸੁਣਾ ਵੀ ਦੇਣਾ 10 ਸੈਕਿੰਡ ਪਿੱਛੇ। Yes. In Nancy's brother's old Land Rover. We'd drive them around the back lanes and into the forest. We'd also organise rock climbing tours. Rock climbing tour ਹੈ ਜਿਹੜੇ ਅਸੀਂ ਆਰਗੇਨਾਈਜ਼ ਕਰਦੇ ਹਾਂ ਤਾਂ ਆਪਣਾ ਇਹਦਾ ਆਨਸਰ ਬਣ ਗਿਆ ਬੱਚੇ rock climbing tour ਆਪਣਾ ਨੈਕਸਟ ਆਨਸਰ ਆ ਗਿਆ। ਉਮੀਦ ਹੈ ਤੁਹਾਨੂੰ ਸਮਝ ਆ ਰਿਹਾ ਹੋਊਗਾ ਤੇ ਇਹ ਫਿਲ ਇਨ ਦਾ ਬਲੈਂਕ ਜੇ ਐਵੇਂ ਸਮਝ ਆਉਣ ਲੱਗਿਆ ਤੁਹਾਡੇ ਆਨਸਰ ਨਾਲ ਤੁਸੀਂ ਮੋਰ ਦੈਨ 7 ਤਾਂ ਲੈ ਕੇ ਜਾਓਗੇ। Was for friends of friends. ਹੁਣ 5 year ago they dash their regular job। 5 ਸਾਲ ਪਹਿਲਾਂ ਉਹਨਾਂ ਨੇ ਆਪਣੀ ਰੈਗੂਲਰ ਜੌਬ ਨੂੰ ਕੀ ਕੀਤਾ? Then each year, without us having to advertise, people came back to us to ask for more excursions and trips. So
5 years ago, we gave up our other jobs to 5 years ago we gave up ਹੁੰਦਾ ਛੱਡਣਾ ਤਾਂ gave up past second form ਲੱਗ ਗਿਆ gave up ਹੁੰਦਾ ਛੱਡਣਾ ਅਸੀਂ 5 ਸਾਲ ਪਹਿਲਾਂ ਆਪਣੀ ਜੌਬਸ ਨੂੰ ਛੱਡਤਾ ਸੀਗਾ ਦੁਬਾਰੇ ਸੁਣੋ ਮੈਂ ਹੈਲਪ ਕਰਦਾ ਆਲੋ without us having to advertise. People came back to us to ask for more excursions and trips. So 5 years ago we gave up our other jobs to focus. Why 5 years ago we gave up other jobs ਹੁਣ ਆਪਾਂ ਨੂੰ dash years later they begin running activity tours ਕਿੰਨੇ ਸਾਲ ਬਾਅਦ Focus full-time on Barker's country safaris. Now 2 years after that we set up the activity 2 year after that we set up the ਕਿੰਨੇ ਸਾਲ ਬਾਅਦ 2 year ਦਾ accurate answer ਬਣ ਗਿਆ 2 year ਇਹ ਤਾਂ ਬੜਾ ਸਿੰਪਲ ਸੀਗਾ ਤੇ ਲਾਸਟ ਆਪਾਂ ਨੂੰ ਚਾਹੀਦਾ ਹੈ 1 year ago they started activities for dash groups ਕਿਹੜੇ ਗਰੁੱਪਸ ਲਈ ਐਕਟੀਵਿਟੀ ਸਟਾਰਟ ਕੀਤੀ or part of the business, and 1 year ago we expanded into organizing activities for school groups during ਸਕੂਲ ਗਰੁੱਪਸ ਦਾ ਐਕੂਰੇਟ ਆਨਸਰ ਆਪਣਾ ਇੱਥੇ ਬਣ ਗਿਆ ਸਕੂਲ ਗਰੁੱਪਸ ਦੈਟਸ ਫਾਈਨ ਚਲੋ ਆਪਾਂ ਹੁਣ ਅਗਲੇ ਕੁਐਸਚਨ ਦੇਖੀਏ ਇਹ ਖਤਮ ਹੋ ਗਿਆ ਬਸ ਦੈਟਸ ਇਟ ਓਕੇ 16 ਤੱਕ ਆਪਣੇ ਹੋ ਗਏ ਆਨਸਰ term time. 17 to 20 ਆਪਣੇ ਕੋਲੇ ਆ ਗਏ ਇਹ ਇਹਨੂੰ ਮੈਂ ਇਰੇਜ਼ ਕਰਦਾ ਕੱਲ ਮੈਂ ਸਿੱਖ ਗਿਆ ਐਵੇਂ ਵਾਓ ਸੋ 17 to 20 ਆਪਣੇ ਕੋਲੇ ਇਹ ਚਾਰਟ ਜਿਵੇਂ ਇਹ ਹੈ ਨਾ ਇਹਨੂੰ ਆਪਾਂ ਟੇਬਲ ਚਾਰਟ ਵਾਂਗੂ ਕਹਿ ਦਿੰਦੇ ਹੁੰਦੇ ਰੀਡਿੰਗ ਦੇ ਵਿੱਚ ਤੇ ਲਿਸਨਿੰਗ ਦੇ ਵਿੱਚ ਬੜਾ ਇੰਪੋਰਟੈਂਟ ਹੈ ਨੇਮ ਸਾਈਜ਼ ਟਾਈਮ ਨੇਮ ਕੀ ਹੈ ਵੁੱਡਲੈਂਡ ਸਭ ਤੋਂ ਪਹਿਲਾਂ ਇੱਥੋਂ ਗੱਲ ਸ਼ੁਰੂ ਹੋਊਗੀ ਫਿਰ ਇੱਥੇ ਜਾਊਗੀ ਫਿਰ ਇੱਥੇ ਮਤਲਬ ਕਿ ਸਟੈਪ ਬਾਈ ਸਟੈਪ ਹੋਊਗੀ ਕਦੇ ਕੱਟ ਕੇ ਨਹੀਂ ਆਉਂਦੀ ਵੁੱਡਲੈਂਡ ਟੂਰ ਦੀ ਗੱਲ ਹੋਊਗੀ ਡੈਸ਼ 10 ਜੀਪਸ ਹੋਣਗੀਆਂ ਇੱਕ ਜੀਪ 'ਚ ਕਿੰਨੇ ਬੰਦੇ ਬੈਠਣਗੇ ਟਾਈਮ ਮਾਰਨਿੰਗ 8 AM ਦਾ ਆਫਟਰਨੂਨ ਦਾ ਡੈਸ਼ PM to 6 PM ਕਿੰਨੇ ਵਜੇ ਤੋਂ 6 ਵਜੇ ਤੱਕ ਦਾ ਜਿਹੜਾ ਟੂਰ ਹੋਏਗਾ ਉਹ ਹੋਏਗਾ ਫੈਮਿਲੀ ਤੋਂ ਬਾਅਦ ਕਿਹੜੀ ਚੀਜ਼ ਹੋਏਗੀ 1 ਜੀਪ ਜਾਂ ਜੀਪਸ ਇਫ ਡੈਸ਼ ਪਾਰਟੀ ਕਿਹੜੀ ਪਾਰਟੀ ਹੋਗੀ ਤਾਂ ਇਹ ਹੋਣਗੇ 4 ਬੜੇ ਸਿੰਪਲ ਦਿਖਾਣਾ time ਉਹੀ 30 ਸੈਕਿੰਡ ਮਿਲਣਗੇ Clients for the next 3 months are mostly family parties or groups of friends, and I'll be dealing. ਚਲੋ ਆਪਾਂ ਸ਼ੁਰੂ ਕਰਦੇ ਹਾਂ ਨਾ ਇੰਟਰਸਟਿੰਗ ਹੈ ਦਿਲੋਂ ਪੜ੍ਹਿਆ ਕਰੋ ਪੇਪਰ ਸਾਰੇ ਕਲੀਅਰ ਕਰੋਗੇ ਜਿੱਥੇ ਵੀ ਬੈਠੇ ਹੋ ਬੜੇ ਵਧੀਆ ਆਰਾਮ ਨਾਲ ਡਰਨਾ ਨਹੀਂ ਜਿੰਨਾ ਡਰੀ ਜਾਓਗੇ ਪੇਪਰ ਕਲੀਅਰ ਨਹੀਂ ਹੁੰਦਾ ਹੈਗਾ overthink ਕਰਕੇ ਕਦੇ ਵੀ ਪ੍ਰਾਇਸ ਕਲੀਅਰ ਹੁੰਦਾ ਚੱਲ ਕਰੋ ਆਰਾਮ Anyway, we'll certainly not be dealing with school parties during the summer holidays. Our clients for the next 3 months are mostly family parties or groups of friends, and I'd like to talk a bit now about the tours we offer and what your responsibilities will be. Our most popular excursion is the Woodland Tour and ਵੁੱਡਲੈਂਡ ਟੂਰ ਮਤਲਬ ਕਿ ਆਪਾਂ ਨੂੰ ਪਤਾ ਲੱਗੇ ਕਿ ਵੁੱਡਲੈਂਡ ਟੂਰ ਦੀ ਗੱਲ ਹੋਗੀ ਹੁਣ ਇਸ ਤੋਂ ਬਾਅਦ 10 ਜੀਪਸ ਦੀ ਗੱਲ ਹੋਗੀ ਬਸ ਇਹ ਦੇਖਣਾ ਕਿ ਇੱਕ ਜੀਪ 'ਚ ਕਿੰਨੇ ਬੰਦੇ ਬੈਠਦੇ ਆ Trail. Now, often this is sold out and we have all of our 10 jeeps in convoy 10 ਜੀਪਸ ਹੈਗੀਆਂ ਨੇ ਹੁਣ ਇੱਕ ਜੀਪ 'ਚ ਕਿੰਨੇ ਬੰਦੇ with 8 people in each jeep. 8 people in each jeep ਮਤਲਬ ਕੀ ਹੋ ਗਿਆ ਕਿ ਕਿੰਨੇ ਬੰਦੇ ਬੈਠਣਗੇ each jeep ਦੇ ਵਿੱਚ that is called 8 ਚਲੋ ਜੀ time It's a lot of fun. These tours really offer a taster of what we can provide. So, as both driver and guide, it is important that you do a good job here so they come back for the bigger tours. I will talk about the commission package later. As the summer days are so long, we have 3 tours each day. 3 tours ਆ ਗਏ ਨਾ ਮਾਰਨਿੰਗ ਆਫਟਰਨੂਨ ਈਵਨਿੰਗ 3 ਨੇ ਮਾਰਨਿੰਗ ਦਾ ਟਾਈਮ ਦਿੱਤਾ ਈਵਨਿੰਗ ਦਾ ਆਪਾਂ ਨੂੰ ਆਫਟਰਨੂਨ ਦਾ ਚਾਹੀਦਾ ਹੈ But you will not be expected to work on more than 2 of them. Morning tours start at 8 AM ਮਾਰਨਿੰਗ ਟੂਰ ਜਿਹੜਾ ਉਹ 8 AM ਤੋਂ ਸਟਾਰਟ ਹੈ and go to midday. Afternoon tours are from 2 PM to 6 PM. 2 PM to 6 PM ਇਹ ਨਾ ਸੋਚਿਓ ਲਿਸਨਿੰਗ ਸੌਖੀ ਹੈ ਪੇਪਰ ਇਸੇ ਲੈਵਲ ਦਾ ਹੀ ਆਉਣਾ ਡਰਨਾ ਨਹੀਂ And then evening ones, 7 PM to 11 PM. ਹੁਣ ਆਪਾਂ ਨੂੰ ਫੈਮਿਲੀ All the tours follow the same route, and you should have made yourselves familiar with all the key information. This was provided to you in the information pack you were sent when you accepted the job offer. This is important, so if you haven't had time yet, please do so now.
Our second most popular tour is the family exclusive. Now, this tour is for the whole day and for only one group. One jeep. Usually it is just one jeep, but sometimes there are two if the party is large. Party These tours go large. from 10 a.m. till 5 p.m. and include lunch at the Brown Bear in Lower Middleton. ਲਿਸਨਿੰਗ ਖਤਮ। ਇਸ ਤਰੀਕੇ ਨਾਲ ਪੇਪਰ ਆਊਗਾ ਤੇ ਬਹੁਤ ਸੌਖਾ ਪੇਪਰ ਹੁੰਦਾ ਹੈ। ਤੇ ਕਾਈਂਡਲੀ ਮੈਂ 2-3 ਗੱਲਾਂ ਤੁਹਾਨੂੰ ਸਮਝਾ ਦਾਂ। ਪਹਿਲੀ ਗੱਲ, ਕਿਸੇ ਨੇ ਆਹ ਚੀਜ਼ ਨਹੀਂ ਪੁੱਛਣੀ ਹੈਗੀ ਵੀ ਸਰ ਪ੍ਰੈਡਿਕਸ਼ਨ ਦੱਸ ਦਿਓ ਪੇਪਰ ਦੀ। ਮੈਂ ਕਹਿੰਦਾ ਨਾ ਯਾਰ, ਮੈਂ ਬੇਨਤੀ ਕਰਦਾ ਪਲੀਜ਼ ਕਿਸੇ ਨੂੰ ਮਿਸਗਾਈਡ ਨਾ ਕਰੋ, ਕਿਸੇ ਵੀ ਬੱਚੇ ਨੂੰ। ਉਹ ਕੋਈ ਵੀ ਹੈ, ਚਾਹੇ ਆਇਲਸ ਪੜ੍ਹਾਉਂਦਾ ਹੈ ਚਾਹੇ ਨਹੀਂ ਪੜ੍ਹਾਉਂਦਾ, ਮੈਨੂੰ ਕੋਈ ਮਤਲਬ ਨਹੀਂ, ਨਾ ਮੇਰਾ ਕਿਸੇ ਨਾਲ ਵੈਰ, ਸਾਰੇ ਮੇਰੇ ਛੋਟੇ ਭੈਣ ਭਰਾ ਤੇ ਮੈਂ ਬਹੁਤਿਆਂ ਨਾਲ ਛੋਟਾ, ਠੀਕ ਹੈ। ਪਰ ਮੈਂ ਬੇਨਤੀ ਕਰਦਾ ਜਿਹੜਾ ਬੱਚਾ, ਦੇਖੋ ਗੱਲ ਸੁਣੋ, ਆਇਲਸ ਕਰਨ ਵਾਲਿਓ, ਪਹਿਲੀ ਗੱਲ ਕਿਸੇ ਦੀ ਸਲਾਹ ਨਾ ਲਿਆ ਕਰੋ। ਸਲਾਹ ਲੈਣ ਦਾ ਮਤਲਬ ਪਤਾ ਕੀ ਹੈ ਕਿ ਤੁਹਾਨੂੰ ਯਾਰ ਐਵੇਂ ਦੀਆਂ ਸਲਾਹਾਂ ਮਿਲਦੀਆਂ ਨੇ ਨਾ, ਮੈਂ ਬੜਾ ਹੈਰਾਨ ਹੁੰਦਾ ਜਿਹੇ ਜਿਹੇ ਕੁਐਸਚਨ ਆਉਂਦੇ ਨੇ। ਐਗਜ਼ਾਮਪਲ ਦੇਵਾਂ ਕਹੇ ਜਿਹੀਆਂ ਸਲਾਹਾਂ। ਪਹਿਲੀ ਸਲਾਹ ਕਿ ਸਰ ਕਿਸੇ ਨੇ ਕਿਹਾ ਵੀ 16 ਜਨਵਰੀ ਦਾ ਪਤਾ ਨਹੀਂ ਜਿਹੜਾ ਪੇਪਰ ਹੋਊਗਾ ਬਹੁਤ ਟਫ ਹੋਊਗਾ, ਇਹ ਪ੍ਰੈਡਿਕਸ਼ਨ ਹੋਗੀ। ਜਿਹੜੇ ਬੰਦੇ ਨੇ ਤੁਹਾਨੂੰ ਕਿਹਾ ਉਹਨੂੰ ਕਹਿੰਦੇ ਵੀ ਮੈਨੂੰ ਗਰੰਟੀ ਦੇ ਕਿੱਥੇ ਹੋਊਗਾ ਟਫ, ਮਤਲਬ ਵਾਈ ਟੂ ਮੇਕ ਫੂਲ। ਦੂਜੀ ਗੱਲ, ਸੈਂਟਰ ਬਦਲ ਕੇ ਸਰ ਪਟਿਆਲੇ ਭਰੀਏ, ਚੰਡੀਗੜ੍ਹ ਭਰੀਏ, ਲੁਧਿਆਣੇ ਭਰੀਏ, ਬੈਂਡ ਜਗ੍ਹਾ ਬਦਲ ਕੇ ਕਦੇ ਨਹੀਂ ਆਉਂਦੇ, ਇਹ ਗੱਲ ਯਾਦ ਰੱਖਿਓ। ਮੈਂ ਸੱਚੀ ਕਹਿ ਰਿਹਾ, ਬੈਂਡ ਨਾ ਬ੍ਰਿਟਿਸ਼ ਦਾ ਫਰਕ ਨਾ IDP, ਦੋਨੇ ਵਧੀਆ ਨੇ, ਗੱਲ ਖਤਮ। ਤੁਹਾਡਾ ਜਿੱਥੇ ਮਨ ਖੜਦਾ ਤੁਸੀਂ ਆਪਣਾ ਪੇਪਰ ਉੱਥੇ ਭਰੋ, ਕਿਸੇ ਦੀਆਂ ਨਾ ਸੁਣੋ। ਜਿੰਨੀਆਂ ਸੁਣੋਗੇ ਓਵਰ ਥਿੰਕ ਕਰ ਕਰਕੇ, ਇੱਕ ਤਾਂ ਆਇਲਸ ਦਾ ਪ੍ਰੈਸ਼ਰ ਹੁੰਦਾ ਹੈ ਤੇ ਦੂਜਾ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਤੁਸੀਂ ਪੇਪਰ ਨਹੀਂ ਕਲੀਅਰ ਕਰ ਪਾਉਂਦੇ। ਤਾਂ ਮੈਂ ਬੇਨਤੀ ਕਰਦਾ ਕਿਸੇ ਵੀ ਬੱਚੇ ਨੂੰ ਕੋਈ ਕਿਸੇ ਤੋਂ ਕੁਛ ਨਾ ਪੁੱਛੋ, ਚੁੱਪ ਕਰਕੇ ਆਪਣੀ ਤਿਆਰੀ ਕਰੋ, ਪੇਪਰ ਦਿਓ। ਕੋਈ ਡੇਟ ਦਾ ਮਸਲਾ ਨਹੀਂ, ਕੱਖ ਨਹੀਂ। ਅੱਜ ਜਨਵਰੀ ਦੇ ਵਿੱਚ 5 ਪੇਪਰ ਹੋ ਰਹੇ ਆ ਤੇ ਮੈਂ ਬਹੁਤ ਜਲਦੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਪਾਤੜਾਂ ਦੇ ਵਿੱਚ ਕਰੋਨਾ ਕਰਕੇ ਹੋ ਰਿਹਾ ਮੇਰਾ ਸਿਸਟਮ, ਅਦਰਵਾਈਜ਼ ਸਾਡੇ ਕੋਲ ਡਿਸਟ੍ਰਿਕਟ ਪਟਿਆਲਾ ਤੇ ਸੰਗਰੂਰ ਦੇ ਵਿੱਚ ਸਾਡਾ ਸੈਂਟਰ ਹੈ ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਆਪਣੇ ਪਾਤੜਾਂ ਦੇ ਵਿੱਚ ਮੈਂ ਆਪਦੇ ਇੰਸਟੀਟਿਊਟ ਦੇ ਵਿੱਚ ਆਇਲਸ ਦਾ ਸੈਂਟਰ ਲੈ ਕੇ ਆਵਾਂ। ਮੇਰੀ ਬ੍ਰਿਟਿਸ਼ ਨਾਲ ਵੀ ਗੱਲ ਹੋ ਰਹੀ ਹੈ ਤੇ ਮੇਰੀ IDP ਨਾਲ ਵੀ ਹੋ ਰਹੀ ਹੈ, ਉਹਨਾਂ ਦੇ ਮੇਰੇ ਕੋਲ ਚੰਡੀਗੜ੍ਹ ਤੋਂ ਟੀਮ ਵੀ ਆਈ ਹੋਈ ਆ। ਤਾਂ ਮੈਂ ਬਹੁਤ ਜਲਦੀ ਆਪਣੇ ਇੰਸਟੀਟਿਊਟ ਦੇ ਵਿੱਚ ਆਇਲਸ ਸੈਂਟਰ ਵੀ ਪ੍ਰੋਵਾਈਡ ਕਰੂੰਗਾ। ਤੇ ਇਹ ਬੇਨਤੀ ਹੈ ਕਿ ਕੋਈ ਜਗ੍ਹਾ ਦਾ ਫਰਕ ਨਹੀਂ ਹੁੰਦਾ, ਕੋਈ ਡੇਟ ਦਾ ਫਰਕ ਨਹੀਂ ਹੁੰਦਾ, ਤੁਸੀਂ ਆਪ ਪੜ੍ਹਨਾ, ਜੋ ਪੜ੍ਹਿਆ ਹੋਊਗਾ ਤੁਹਾਨੂੰ ਉਹ ਪੇਪਰ ਦੇਣਾ, ਦੈਟਸ ਇਟ। ਵਾਈ ਟੂ ਮੇਕ ਫੂਲ, ਗੱਲ ਖਤਮ। ਮੈਂ ਹਰੇਕ ਨੂੰ ਬੇਨਤੀ ਕਰਦਾ ਵਧੀਆ ਤਿਆਰੀ ਕਰੋ। ਮੈਂ ਵੀਡੀਓਜ਼ ਹਰ ਰੋਜ਼ ਅਪਲੋਡ ਕਰਦਾ, ਆਪਣੇ ਆਪ ਨੂੰ ਮੋਟੀਵੇਟ ਕਰਕੇ ਰੱਖੋ, ਡੀਮੋਟੀਵੇਟ ਨਹੀਂ। ਕਈ ਵਾਰ ਕੀ ਹੁੰਦਾ ਹੈ, ਸਕੋਰ ਘੱਟ ਆ ਗਿਆ, ਬੱਚਾ ਡੀਮੋਟੀਵੇਟ ਹੋ ਗਿਆ, ਐਵੇਂ ਦਾ ਕੁਛ ਨਹੀਂ। ਲਿਸਨਿੰਗ ਦੇ ਅੱਜ ਮੈਂ 11 to 20 ਪੜ੍ਹਾਤੇ। ਨੈਕਸਟ ਵੀਡੀਓ ਮੇਰੀ ਕੱਲ ਨੂੰ ਆਊਗੀ 21 to 30। ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਬੇਨਤੀ ਉਹ ਚੈਨਲ ਸਬਸਕ੍ਰਾਈਬ ਕਰ ਲੇ ਤੇ ਆਪਣੇ ਦੋਸਤ ਮਿੱਤਰਾਂ ਤੋਂ ਵੀ ਕਰਵਾਵੇ। ਜਿੰਨਾ ਵੀਡੀਓ ਨੂੰ ਵਧੀਆ ਲੱਗਦਾ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੀ ਵੀਡੀਓ ਨਾਲ ਮੇਰਾ ਹੌਸਲਾ ਬਹੁਤ ਬਣਿਆ ਰਹਿੰਦਾ ਹੈਗਾ। ਕੋਈ ਵੀ ਲੋੜ ਹੋਵੇ ਹਰ ਟਾਈਮ ਮੈਂ ਤੁਹਾਡਾ ਛੋਟਾ ਭਰਾ ਲਾ ਲਓ, ਦੋਸਤ ਲਾ ਲਓ, ਟੀਚਰ ਲਾ ਲਓ, ਟ੍ਰੇਨਰ ਲਾ ਲਓ, ਜੋ ਮਰਜ਼ੀ ਲਾ ਲਓ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਤੁਹਾਡਾ ਪੇਪਰ ਕਲੀਅਰ ਹੋ ਜੇ, ਰੱਬ ਸੁੱਖ ਰੱਖੇ, ਪ੍ਰਮਾਤਮਾ ਖੈਰ ਕਰੇ ਸਾਰੇ ਦੀ। ਲਵ ਯੂ।